श्री गुरु रविदास जी महाराज के 647वें प्रकाश उत्सव के उपलक्ष्य में श्री गुरु रविदास मंदिर कटरा मोहल्ला बस्ती दानिशमंदा जालंधर में से विशाल शोभा यात्रा मंदिर प्रबंधक कमेटी के प्रधान मदन लाल खिंदर की अध्यक्षता में निकाली गई, जिसका शुभारंभ रतन ब्रदर्स के मालिक एवं मंदिर प्रबंधक कमेटी के प्रधान मदन लाल खिंदर के सुपुत्र विशाल खिंदर और अनुराग खिंदर ने विशेष रूप से उपस्थित होकर दीप प्रज्वलित कर किया। ये शोभा यात्रा मंदिर प्रांगण से शुरू होकर शहर की परिक्रमा करते हुए देर रात्रि वापस मंदिर प्रांगण में आकर संपन्न हुई। इस दौरान दैनिक सवेरा के मुख्य संपादक शीतल विज और विधायक शीतल अंगुराल ने विशेष रूप से उपस्थित होकर माथा टेक कर आशीर्वाद प्राप्त किया। इस दौरान सुंदर झांकियां भी सजाई गई, तो वही शोभा यात्रा में बैंड पार्टियों ने भी अपनी कला के जौहर दिखाई। इस दौरान संगत ने जगह जगह पुष्प वर्षा कर लंगर लगाकर स्वागती मंच लगाकर और शोभा यात्रा में शामिल गणमान्य व्यक्तियों को सम्मानित कर इस शोभा यात्रा का भव्य स्वागत किया। इस मौके पर सचिव सतपाल पाला, ओम प्रकाश लोच, वाइस चेयरमैन स्वर्ण यादव, तिलक खिंदर, राजीव खिंदर, महेश अंगुराल, राजन अंगुराल, अमरनाथ, कुलदीप, लक्की घई, कैशियर बलबीर लोच, विजय पाठी, सौरभ वसन, बंटू सारंगल, चमन पाठी, गुरदयाल पाठी, अजय डालिया, चरणदास कलसी, पवन कुमार, रूबी जंग बहादुर, जैकी कमल डालिया, लकी स्त्री सत्संग सभा की प्रधान दयावंती, सचिव कृष्णा देवी, संतोष, रमा, जसबीर, उषा लोच, शोभा मीनिया, अरुणा लोच, राजरानी, विमला, विष्णु, कुसुम, रानी लोच, कांता, बॉबी सहित असंख्य भक्तजन भी मौजूद रहे। जालंधर से हलचल के लिए कैमरामैन सुरेंद्र बाबा और नवीन की रिपोर्ट। सतगुरु रविदास महाराज जी के 647वें प्रकाश उत्सव के समय एक विशाल और पवित्र शोभा यात्रा श्री गुरु रविदास मंदिर कटरा मोहल्ला विचों निकाली गई है, जिसकी अध्यक्षता अज साढ़े जलंधर वेस्ट के MLA साहब मानयोग शीतल अंगुराल जी अगुवाई कर रहे हैं साढ़े नाल, और सारी सभा के मैंबर, इसी सभा के मैंबर दर्जा पर दर्जा अज की विशाल शोभा यात्रा इन्नी की वड्डी शोभा यात्रा है कि तुसी पिछे नज़र मारो, बहुत लंबी शोभा यात्रा है और लोगों के बीच इन्ना उत्साह है, लोगों के दिलों में इन्नी खुशी है कि सतगुरु रविदास महाराज का जन्मदिन जोड़ा है वह हर साल असी प्यार प्यार के सत्कार के नाल असी मनाते हाँ। अज भी सतगुरु रविदास महाराज के जन्मदिन की लख लख बधाई होवे। खास तौर पर मैं बधाई देना गुरु घर के प्रधान मानयोग मदन लाल खिंदर जी और चेयरमैन चौधरी परसराम जी, जिन्हों का बूटा लाया होया असी अज रोड़ते हाँ, चल रहे हाँ, सेवा कर रहे हैं गुरु महाराज की। सारी प्रेरणा जी है प्रधान मदन लाल खिंदर और चौधरी परसराम जी चेयरमैन साहब उन्हों की है, सो मैं ज़्यादा समा नहीं लैना, बेनती करांगा सारे बड़े प्यार दे नाल चलना है सारे ने, तो महाराज जन्मदिन की सारे लख लख बधाई, लख लख बधाई। राकेश लो जी, श्री गुरु रविदास महाराज जी का प्रकाश पर्व असी सारा ही बड़े खुशियां और चावान नाल मना रहे हाँ। उस उपलक्ष्य के विच कटरा मोहल्ला बस्ती दानिशमंदा तो चल के शोभा यात्रा सारे शहर की परिक्रमा करन जा रही है, इस दे विच असीं सारे ही खुशी दे नाल इस मौके नूं मना रहे हाँ।
ਔਰ ਇਹ ਮੌਕਾ ਸਾਲ ਦੇ ਵਿੱਚ ਇੱਕ ਵਾਰੀ ਆਉਂਦਾ ਹੈ। ਇਹਦੇ ਵਾਸਤੇ ਸਾਡਾ ਸਾਰਾ ਯਤਨ ਉਪਰਾਲਾ ਹੁੰਦਾ ਹੈ ਕਿ ਵੱਧ ਤੋਂ ਵੱਧ ਲੋਕਾਂ ਦੇ ਨਾਲ ਚੱਲਿਆ ਜਾਵੇ ਔਰ ਵੱਧ ਤੋਂ ਵੱਧ ਲੋਕਾਂ ਦੀ ਆਸ਼ਿਸ਼ ਲਈ ਜਾਵੇ। ਇਹ ਸਾਰਾ ਇੰਤਜ਼ਾਮ ਟੱਟਾ ਮਾਲਾ ਬਸਤੀ ਦਾਨਿਸ਼ਮੰਦਾਂ ਕਮੇਟੀ ਵੱਲੋਂ ਪ੍ਰਧਾਨ ਮੰਤਰੀ ਨਲਕਿੰਦਰ ਜੀ ਔਰ ਸਾਡੇ ਵੱਡੇ ਵੀਰ ਚੇਅਰਮੈਨ ਚੌਧਰੀ ਪਰਸ਼ੁਰਾਮ ਜੀ ਉਹਨਾਂ ਦੀ ਅਗਵਾਈ ਹੇਠ ਹੋਇਆ ਹੈ ਔਰ ਇਹਨਾਂ ਦੀ ਅੱਜ ਦੀ ਰਹਿਨੁਮਾਈ ਉਹਨਾਂ ਦੇ ਬੇਟੇ ਸ਼ੀਤਲ ਮਰਾਲ ਜੀ MLA ਹਲਕਾ ਵੈਸਟ ਤੋਂ ਸਾਡੇ ਨਾਲ ਕਰ ਰਹੇ ਹਨ। ਅਸੀਂ ਸਮਝਦੇ ਹਾਂ ਕਿ ਅਸੀਂ ਬੜੇ ਪੜਭਾਗੀ ਹਾਂ ਕਿ ਸਾਰਾ ਪਰਿਵਾਰ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ ਹੈ ਔਰ ਅਸੀਂ ਇਹਨਾਂ ਦੀ ਰਹਿਨੁਮਾਈ ਦੇ ਵਿੱਚ ਹੀ ਇਹ ਸਾਰਾ ਕੁਝ ਕਰਨ ਜਾ ਰਹੇ ਹਾਂ। ਅਸੀਂ ਅੱਜ ਸਾਰਿਆਂ ਨੂੰ ਇਸ ਖਾਸ ਮੌਕੇ ਦੇ ਉੱਤੇ ਮੁਬਾਰਕਬਾਦ ਦਿੰਦੇ ਹਾਂ ਔਰ ਆਸ ਕਰਦੇ ਹਾਂ ਗੁਰੂ ਮਹਾਰਾਜ ਆਪ ਸਭ ਦੇ ਉੱਤੇ ਆਪਣਾ ਆਸ਼ੀਰਵਾਦ ਬਣਾਏ ਰੱਖਣਗੇ ਔਰ ਇਸੇ ਤਰ੍ਹਾਂ ਹੀ ਇਹ ਸਾਰੀ ਜਿਹੜੀ ਸਾਡੀ ਕੌਮ ਹੈ ਚੜ੍ਹਦੀ ਕਲਾ 'ਚ ਰਹੇਗੀ। ਆਪ ਸਭ ਗੁਰੂ ਮਹਾਰਾਜ ਦੀਆਂ ਲਈਆਂ ਹੋਈਆਂ ਸਿੱਖਿਆਵਾਂ 'ਤੇ ਚੱਲੀਏ ਔਰ ਗੁਰੂ ਮਹਾਰਾਜ ਨੂੰ ਆਪਣੇ ਅੰਦਰ ਅਸੀਂ ਸਮਾਈਏ ਜੋ ਉਹਨਾਂ ਦਾ ਇੱਕ ਉਪਰਾਲਾ ਸੀਗਾ ਪੇਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ ਛੋਟ ਬੜੋ ਸਭ ਸਭ ਬਜੇ ਰਵਿਦਾਸ ਰਹੇ ਪ੍ਰਸੰਨ। ਇਹ ਗੱਲ ਕਰਨ ਦਾ ਉਹਨਾਂ ਦਾ ਕੀ ਮਕਸਦ ਸੀ? ਇਹਦੇ ਵਿੱਚ ਕਿਸੇ ਵੀ ਕੋਈ ਜਾਤ ਪਾਤ ਦੀ ਗੱਲ ਉਹਨਾਂ ਨੇ ਨਹੀਂ ਕੀਤੀ ਸੀਗੀ, ਸਿਰਫ ਤੇ ਸਿਰਫ ਗੱਲ ਕੀਤੀ ਸੀ ਮਾਨਵਤਾ ਦੀ ਔਰ ਮਾਨਵਤਾ ਦੇ ਵਿੱਚ ਇਹ ਸੀਗਾ ਕਿ ਸਭ ਲੋਕ ਬਰਾਬਰ ਹੋਣ, ਕੋਈ ਛੋਟਾ ਔਰ ਕੋਈ ਵੱਡਾ ਨਾ ਹੋਵੇ। ਅੱਜ ਅਸੀਂ ਦੇਖ ਰਹੇ ਹਾਂ ਕਿ ਸਾਡਾ ਸਾਰਾ ਸਮਾਜ ਨਿਚਲੇ ਪੱਧਰ ਤੋਂ ਲੈ ਕੇ ਉੱਪਰਲੇ ਪੱਧਰ ਤੱਕ ਇੱਕ ਹੀ ਤਰ੍ਹਾਂ ਦੀ ਸੋਚ ਨਾਲ ਚੱਲ ਰਿਹਾ ਹੈ ਔਰ ਅਸੀਂ ਆਸ ਕਰਦੇ ਹਾਂ ਕਿ ਸਾਰਿਆਂ ਦੀ ਸੋਚ ਇੱਦਾਂ ਹੀ ਬਣੀ ਰਹੇਗੀ ਔਰ ਅਸੀਂ ਆਪ ਸਭ ਦੀ ਅਗਵਾਈ ਆਪ ਸਭ ਦੇ ਆਸ਼ੀਰਵਾਦ ਦੇ ਨਾਲ ਇਸੇ ਤਰ੍ਹਾਂ ਹੀ ਗੁਰੂ ਮਹਾਰਾਜ ਦਾ ਜਨਮ ਦਿਨ ਇਸੇ ਤਰ੍ਹਾਂ ਧੂਮਧਾਮ ਨਾਲ ਮਨਾਉਂਦੇ ਰਹਾਂਗੇ। ਆਸ ਕਰਦੇ ਹਾਂ ਅੱਜ ਦਾ ਦਿਨ ਸਾਰਿਆਂ ਲਈ ਮੁਬਾਰਕ ਹੋਵੇ ਔਰ ਸਭ ਦਾ ਗੁਰੂ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰੂੰ। ਜੈ ਗੁਰੂ ਰਵਿਦਾਸ, ਜੈ ਗੁਰਦੇਵ। ਜਿਹਨਾਂ ਸਾਥੀਆਂ ਨੇ ਮੰਚ ਲਗਾਇਆ ਹੈ ਸਤਨਾਮ ਸੋਹਮ ਸਹਾਇ ਸਭਾ ਕਈਆਂ ਸਾਲਾਂ ਤੋਂ ਇੱਥੇ ਮੰਚ ਲਗਾ ਰਹੀ ਹੈ, ਸੰਗਤ ਸੇਵਾ ਕਰਦੀ ਹੈ, ਲੰਗਰ ਰਾਹੀਂ ਲੱਡੂਆਂ ਦਾ ਪ੍ਰਸ਼ਾਦ ਔਰ ਮਾਨ ਸਨਮਾਨ ਸਰੂਪ ਇਹ ਹਾਰ ਪਾ ਕੇ ਦਿੰਦੇ ਆ। ਗੁਰੂ ਮਹਾਰਾਜ ਇਹਨਾਂ 'ਤੇ ਮਿਹਰ ਭਰੇ ਹੱਥ ਰੱਖੇ ਕਿਉਂਕਿ ਇਹ ਇੱਕ ਦੋ ਸਾਲ ਤੋਂ ਨਹੀਂ ਹੈ, ਕਾਫੀ ਸਾਲਾਂ ਤੋਂ ਲਗਾਤਾਰ ਮੰਚ ਲਗਾ ਰਹੇ ਹਨ ਔਰ ਆਏ ਹੋਏ ਪ੍ਰਭਾਤ ਫੇਰੀ ਦਾ ਮਾਨ ਸਤਿਕਾਰ ਕਰਦੇ ਹਨ। ਸੋ ਅਸੀਂ ਵੀ ਇਹਨਾਂ ਦਾ ਮਾਨ ਸਤਿਕਾਰ ਕਰਦੇ ਹਾਂ ਔਰ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਸੋ ਮੈਂ ਹੁਣ ਬੇਨਤੀ ਕਰਾਂਗਾ ਸਾਡੇ ਸਤਿਕਾਰ ਜੋ ਜਲੰਧਰ ਵੈਸਟ ਦੇ MLA ਆਦਰਣੀ ਸ਼੍ਰੀ ਸ਼ੀਤਲ ਅੰਗੁਰਾਲ ਜੀ, ਉਹ ਵੀ ਮਹਾਰਾਜ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਦੇਣ। ਸ਼ੀਤਲ ਅੰਗੁਰਾਲ ਜੀ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 647ਵੇਂ ਪ੍ਰਗਟ ਦਿਵਸ ਨੂੰ ਸਮਰਪਿਤ ਅੱਜ ਸ਼੍ਰੀ ਗੁਰੂ ਰਵਿਦਾਸ ਟੱਟਰਾ ਮੱਲਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਭਵਿਆ ਸ਼ੋਭਾ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ, ਇਸਦਾ ਸਵਾਗਤ ਕਰਨ ਦੇ ਲਈ ਕੜੀ ਵਾਲੇ ਚੌਂਕ 'ਚ ਹਰ ਸਾਲ ਭਵਿਆ ਮੰਚ ਲਗਾ ਕੇ ਸਾਡੇ ਅੰਕਲ ਜੀ ਜਿੰਨੇ ਵੀ ਸੰਯੋਗ ਇਸ ਮੰਚ ਨੂੰ ਕਰਦੇ ਆ, ਮੈਂ ਉਹਨਾਂ ਸਾਰਿਆਂ ਦਾ ਸ਼੍ਰੀ ਗੁਰੂ ਰਵਿਦਾਸ ਟੱਟਰਾ ਮੱਲਾ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਕਰਦਾ। ਬਹੁਤ ਹੀ ਸਤਿਕਾਰਯੋਗ ਮੇਰੇ ਪਿਤਾ ਤੁੱਲੇ ਇਸ ਮੰਦਰ ਦੀ ਰਹਿਨੁਮਾਈ ਕਰ ਰਹੇ ਸ਼੍ਰੀ ਮਦਨ ਲਾਲ ਖਿੰਦਰ ਜੀ, ਇਲਾਕਾ ਕੌਂਸਲਰ, ਮੇਰੇ ਪਿਤਾ ਜੀ ਸ਼੍ਰੀ ਚੌਧਰੀ ਪਰਸ਼ੁਰਾਮ ਜੀ ਅਤੇ ਉਹਨਾਂ ਦੇ ਨਾਲ ਜਿਨ੍ਹਾਂ ਦੇ ਆਸ਼ੀਰਵਾਦ ਸਦਕੇ ਅੱਜ ਪੂਰੀ ਕਮੇਟੀ ਜਿਹੜੇ ਕਿੰਨੇ ਸਾਲ ਤੋਂ ਹਰ ਸਾਲ ਬਵਿਆ ਜਿਹੜੀ ਸ਼ੋਭਾ ਯਾਤਰਾ ਅਰੇਂਜਮੈਂਟ ਹੁੰਦਾ, ਉਹਨਾਂ ਵਿੱਚ ਰਕੇਸ਼ ਕੁਮਾਰ ਲੋਧ ਜੀ, ਸਤਪਾਲ ਪਾਲਾ ਜੀ, ਬਾਬੂ ਓਮ ਪ੍ਰਕਾਸ਼ ਜੀ, ਮੇਜ ਜੀ, ਜਿਨ੍ਹਾਂ ਦਾ ਵੀ ਮੈਂ ਪ੍ਰਬੰਧਕ ਕਮੇਟੀ ਸਾਰਿਆਂ ਦੇ ਵੱਲੋਂ ਇਸ ਮੰਚ ਦਾ ਧੰਨਵਾਦ ਕਰਦਾ ਕਿ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਸਵਾਗਤ ਹੈ ਉਹ ਇਹ ਮੰਚ ਕਰਦਾ। ਅਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਮੇਰੀ ਇਹੀ ਅਰਦਾਸ ਹੈ ਕਿ ਜਿਨ੍ਹਾਂ ਨੇ ਆਪਣੀ ਮਿਹਨਤ ਦੀ ਕਮਾਈ ਦੇ ਵਿੱਚੋਂ ਲੰਗਰ ਲਗਾਏ ਆ, ਮੰਚ ਲਗਾਏ ਆ, ਉਹਨਾਂ ਉੱਤੇ ਕਿਰਪਾ ਬਣਾਈ ਰੱਖੇ ਔਰ ਸਾਨੂੰ ਇੱਕ ਚੰਗੇ ਰਸਤੇ ਚੱਲਣ ਦੀ ਜਿਹੜੀ ਜਿਹੜਾ ਆਸ਼ੀਰਵਾਦ ਮਿਲਦਾ ਰਹੇ। ਅਤੇ ਮੈਂ ਲਾਸਟ 'ਤੇ ਇੱਕ ਗੱਲ ਜ਼ਰੂਰ ਕਹਾਂਗਾ, ਜਿਹੜੇ ਅੱਜ ਦੇ ਨੌਜਵਾਨ ਮੇਰੇ ਸਾਥੀ ਹੈ, ਸਾਡੇ ਬੱਚੇ ਆ, ਸਾਡੇ ਛੋਟੇ ਭਰਾ ਹੈ, ਕਿ ਮੈਂ ਉਹਨਾਂ ਨੂੰ ਪਿਆਰ ਨਾਲ ਕਹਿਣਾ ਚਾਹੁੰਦਾ ਕਿ ਅੱਜ ਪੁਲਿਸ ਪ੍ਰਸ਼ਾਸਨ ਬਹੁਤ ਹੀ ਸਖਤ ਹੈ। ਜੇ ਕਿਸੇ ਵੀ ਬੱਚੇ ਨੇ ਹੂਟਰ ਮਾਰਿਆ ਜਾਂ ਸਲੰਸਰ ਉਤਾਰ ਕੇ
ਪਟਾਕੇ ਵਜਾਉਣ ਦੀ ਕੋਸ਼ਿਸ਼ ਕੀਤੀ, ਉਹਦਾ ਮੋਟਰਸਾਈਕਲ ਬਾਉਂਡ ਕਰਾਇਆ ਜਾਏਗਾ, ਕਿਉਂਕਿ ਇਸ ਕਰਕੇ ਮੈਂ ਪੁਲਿਸ ਅੱਜ ਨਾਲ ਚਲਾ ਰਿਹਾ, ਕਿਉਂਕਿ ਇਹ ਜਿਹੜੀ ਸ਼ੋਭਾ ਯਾਤਰਾ ਹੈ ਇੱਥੋਂ ਅਸੀਂ ਸਾਬਤ ਕਰਨਾ ਕਿ ਅਸੀਂ ਸਾਰੇ ਲੋਕ ਜਿਹੜੀ ਮਾਨਵਤਾ ਸੇਵਾ ਦੇ ਲਈ, ਜਿਹੜੀ ਗੁਰੂ ਰਵਿਦਾਸ ਮਹਾਰਾਜ ਜੀ ਨੇ 600 ਕਿੰਨੇ ਸਾਲ ਪਹਿਲੇ ਇਸ ਧਰਤੀ 'ਤੇ ਆ ਕੇ ਜੋ ਕੁਛ ਸਾਨੂੰ ਦੱਸਿਆ, ਅੱਜ ਉਸ ਰਸਤੇ 'ਤੇ ਚੱਲ ਰਹੇ ਹਾਂ। ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਔਰ ਸ਼੍ਰੀ ਗੁਰੂ ਰਵਿਦਾਸ ਕੱਟਾ ਮਹੱਲਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਸ਼ੁਭਕਾਮਨਾ। ਜੈ ਗੁਰਦੇਵ, ਜੈ ਗੁਰੂ ਰਵਿਦਾਸ। ਓ ਨੱਚਦਾ ਸ਼ਰੇ ਬਾਜ਼ਾਰ, ਇਸ਼ਕ ਪਿਆ ਨੱਚਦਾ ਏ, ਹੋ ਨੱਚਦਾ ਸ਼ਰੇ ਬਾਜ਼ਾਰ, ਇਸ਼ਕ ਪਿਆ ਨੱਚਦਾ ਏ, ਐਸੀ ਚੜ੍ਹਦੀ ਲਹਿਰ ਇਸ਼ਕ ਦੀ, ਐਸੀ ਚੜ੍ਹਦੀ ਲਹਿਰ ਇਸ਼ਕ ਦੀ, ਭੁੱਲ ਜਾਂਦਾ ਸੰਸਾਰ, ਇਸ਼ਕ ਪਿਆ ਨੱਚਦਾ ਏ, ਹੋ ਨੱਚਦਾ ਸ਼ਰੇ ਬਾਜ਼ਾਰ, ਇਸ਼ਕ ਪਿਆ ਨੱਚਦਾ ਏ, ਦਿਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ, ਜਿਹੜਾ ਕਿ ਕੱਲ੍ਹ ਜਨਮ ਦਿਨ ਸਾਰੀ ਦੁਨੀਆ 'ਚ ਮਨਾਇਆ ਜਾ ਰਿਹਾ, ਅੱਜ ਮਹਾਰਾਜ ਜੀ ਦੀ ਸ਼ੋਭਾ ਯਾਤਰਾ ਨਿਕਲਣ ਜਾ ਰਹੀ ਹੈ। ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਬੜਾ ਅੱਛੇ ਮਾਹੌਲ ਦੇ ਵਿੱਚ ਆ ਕੇ ਅੱਛੇ ਅੱਛੇ ਸਟਾਲ ਲਗਾਏ, ਗੁਰੂ ਦੀ ਮਹਿਮਾ ਨੂੰ ਉਜਾਗਰ ਕੀਤਾ ਔਰ ਗੁਰੂ ਦੀ ਦੱਸੀ ਹੋਈ ਸਿੱਖਿਆ ਨੂੰ ਅਪਣਾਉਂਦੇ ਹੋਏ ਮੈਂ
ਸਾਰੇ ਲੋਕਾਂ ਨੂੰ ਅਪੀਲ ਕਰਦਾ ਕਿ ਇਹ ਜਿਹੜਾ ਦਿਨ ਹੈ ਸ਼ੋਭਾ ਯਾਤਰਾ ਬੜੀ ਸ਼ਾਂਤੀਪੂਰਵਕ ਨਿਕਲੇ ਔਰ ਸਭ ਨੂੰ ਭਾਈਚਾਰਾ ਇਨਸਾਨੀਅਤ ਦਾ ਸਬਕ ਸਿੱਖੀਏ, ਇੱਕ ਦੂਜੇ ਦੀ ਸੇਵਾ ਕਰੀਏ, ਇੱਕ ਦੂਜੇ ਨਾਲ ਪ੍ਰੇਮ ਨਾਲ ਰਹੀਏ। ਇਹੋ ਹੀ ਗੁਰੂ ਪੀਰਾਂ ਨੇ ਸਾਨੂੰ ਸਿੱਖਿਆ ਦਿੱਤੀ ਹੈ, ਬਹੁਤ ਜ਼ਰੂਰਤ ਹੈ ਇਸ ਸਿੱਖਿਆ ਤੋਂ ਚੱਲਣ ਦੀ, ਕਿਉਂਕਿ ਅੱਜ ਜੇ ਕੋਈ ਕਮੀ ਹੈਗੀ ਹੈ ਤਾਂ ਸਾਨੂੰ ਗੁਰੂਆਂ ਦੀਆਂ ਦਿੱਤੀਆਂ ਹੋਈ ਸਿੱਖਿਆ ਨੂੰ ਅਪਣਾਉਣ ਦੀ ਜ਼ਰੂਰਤ ਹੈ। ਮੈਂ ਸਾਰੇ ਲੋਕਾਂ ਅੱਗੇ ਅਪੀਲ ਕਰਦਾ ਕਿ ਸਾਨੂੰ ਆਪਣੇ ਗੁਰੂਆਂ ਦੀ, ਪੀਰਾਂ ਪੈਗੰਬਰਾਂ ਦੀ ਸਿੱਖਿਆ ਨੂੰ ਆਪਣੇ ਜੀਵਨ 'ਚ ਢਾਲਣ ਦੀ ਜ਼ਰੂਰਤ ਹੈ। ਅੱਜ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 647ਵੇਂ ਪ੍ਰਗਟ ਦਿਵਸ ਦੇ ਉਪਲਕਸ਼ ਵਿੱਚ ਜਲੰਧਰ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਅਤੇ ਇਸ ਮੌਕੇ ਮੇਰੇ ਪਿਤਾ ਸ਼੍ਰੀ ਸ਼ਸ਼ੀ ਭੂਸ਼ਣ ਜੀ ਬੰਟੂ ਸਰੰਗਲ ਜੀ ਵੱਲੋਂ ਲੰਗਰ ਲਗਾਇਆ ਜਾ ਰਿਹਾ ਜੀ ਅਤੇ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬਾਬਾ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ। ਸ਼ੋਭਾ ਯਾਤਰਾ ਸ਼੍ਰੀ ਰਵਿਦਾਸ ਸਭਾ ਕਟੜਾ ਮਹੱਲਾ ਤੋਂ ਰਤਨ ਮਦਰ ਦੇ ਸਟਾਲ 'ਤੇ ਪਹੁੰਚ ਚੁੱਕੀ ਹੈ। ਸਾਰੀ ਸਮੂਹ ਸੰਗਤ ਦਾ ਬਹੁਤ ਬਹੁਤ ਸਵਾਗਤ ਕੀਤਾ ਜਾਂਦਾ ਹੈ। ਜੈ ਗੁਰੂ ਦੇਵ, ਜੈ ਗੁਰੂ ਰਵਿਦਾਸ। ਲੋ ਜੀ ਵੱਲੋਂ ਔਰ ਵਿਸ਼ਾਲ ਜੀ ਵੱਲੋਂ, ਸਤਪਾਲ ਪਾਲਾ ਜੀ ਵੱਲੋਂ, ਸ਼੍ਰੀ ਕਮਲ ਲੋ ਜੀ ਵੱਲੋਂ, ਬਾਬੂ ਓਮ ਪ੍ਰਕਾਸ਼ ਜੀ ਵੱਲੋਂ ਅਤੇ ਖਾਸ ਕਰਕੇ ਸਾਡੇ ਇਸ ਗੁਰੂ ਘਰ ਦੇ ਪ੍ਰਧਾਨ ਸ਼੍ਰੀ ਮਦਨ ਲਾਲ ਖਿੰਦਰ ਜੀ ਔਰ ਮੇਰੇ ਪਿਤਾ ਜੀ ਇਸ ਗੁਰੂ ਘਰ ਦੇ ਚੇਅਰਮੈਨ ਚੌਧਰੀ ਪਰਸਰਾਮ ਜੀ ਵੱਲੋਂ ਬਾਬੂ ਸ਼ੀਤਲਵੀਰ ਜੀ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਇਸ ਗੁਰੂ ਘਰ ਨੂੰ ਬਹੁਤ ਸਪੋਰਟ ਔਰ ਬਹੁਤ ਪਿਆਰ ਕਰਦੇ ਆ। ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਜੈ ਗੁਰੂ ਰਵਿਦਾਸ। ਮੰਚ ਲਗਾ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀਆਂ ਨੇ ਬਾਬਿਆ ਸਵਾਗਤ ਕੀਤਾ ਹੈ ਔਰ ਸਰੋਪੇ ਪਾ ਕੇ ਲੰਗਰ ਦੀ ਵਿਵਸਥਾ ਕੀਤੀ ਹੈ ਔਰ ਅੱਜ ਸਾਡੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਆਦਮੀ ਸੰਪਾਦਕ ਸਹਿਰਾ ਟਾਈਮ ਸ਼੍ਰੀ ਸ਼ੀਤਲ ਰੈਡੀ 647ਵੇਂ ਪ੍ਰਕਾਸ਼ ਪੁਰਬ ਦੇ ਸਮੂਹ ਸੰਗਤਾਂ ਨੂੰ ਕਟੜਾ ਮਹੱਲਾ ਮੈਨੇਜਮੈਂਟ ਕਮੇਟੀ ਵੱਲੋਂ ਲੱਖ ਲੱਖ ਮੁਬਾਰਕਾਂ। ਇੱਥੇ ਸ਼੍ਰੀ ਸ਼ੀਤਲ ਜੀ ਦੇ ਆਮ ਤੇ ਅਸੀਂ ਉਹਨਾਂ ਦਾ ਸ਼ੀਤਲ ਜੀ ਜੋ ਹਮੇਸ਼ਾ ਹੀ ਸਾਡੀ ਕਿਰਪਾ ਮਹੱਲਾ ਪ੍ਰਬੰਧਕ ਕਮੇਟੀ ਦੇ ਨਾਲ ਉਹਨਾਂ ਦਾ ਆਸ਼ੀਰਵਾਦ ਰਹਿੰਦਾ ਹੈ।
ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਇਸ ਪ੍ਰਕਾਸ਼ ਪਰਬ ਦੀ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਿਲ ਹੋਣ ਵਾਸਤੇ ਸਾਡੇ ਨਾਲ ਖੜ੍ਹੇ ਹਨ। ਅਸੀਂ ਤਹਿ ਦਿਲ ਤੋਂ ਉਹਨਾਂ ਦਾ ਸ਼ੁਕਰਗੁਜ਼ਾਰ ਕਰਦੇ ਹਾਂ, ਪ੍ਰਵਾਦ ਕਰਦੇ ਹਾਂ। ਉਹਨਾਂ ਦਾ ਅਸ਼ੀਰਵਾਦ ਇਸੇ ਤਰ੍ਹਾਂ ਹੀ ਕਟੜਾ ਮਹੱਲਾ ਪ੍ਰਬੰਧਕ ਕਮੇਟੀ ਦੇ ਉੱਤੇ ਬਣਿਆ ਰਹੇਗਾ। ਮੈਂ ਆਪਣੇ ਵੱਲੋਂ ਔਰ ਆਪਣੀ ਸਮੁੱਚੀ ਟੀਮ, ਪ੍ਰਧਾਨ ਮੰਤਰੀ ਨਰਿੰਦਰ ਜੀ, ਚੇਅਰਮੈਨ ਸ਼੍ਰੀ ਚੌਧਰੀ ਪਰਸਰਾਮ ਜੀ, ਆਪਣੇ ਸਤਪਾਲ ਪਾਲਾ ਜੀ, ਓਮ ਪ੍ਰਕਾਸ਼ ਜੋਤ ਜੀ, ਮਹੇਸ਼ ਅਗਰਾਲ ਜੀ, ਸੋਨ ਯਾਦਵ ਜੀ, ਜਿੰਨੀ ਵੀ ਸਮੁੱਚੀ ਟੀਮ ਹੈ ਕਟੜਾ ਮਹੱਲਾ ਦੀ, ਅਸੀਂ ਉਹਨਾਂ ਵੱਲੋਂ ਆਪ ਜੀ ਦਾ ਇੱਥੇ ਆਉਣ 'ਤੇ ਨਿੱਘਾ ਸਵਾਗਤ ਕਰਦੇ ਹਾਂ ਅਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸ਼ੁਭਕਾਮਨਾ ਵੱਲੋਂ ਵੀ ਆਪ ਜੀ ਨੂੰ ਅੱਜ ਦੇ ਗੁਰੂ ਰਵਿਦਾਸ ਮਹਾਰਾਜ ਜੀ ਦੇ 647ਵੇਂ ਇਸ ਪਰਵ ਦੇ ਉਪਲਕਸ਼ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਮੈਂ ਕੀਰਤਨ ਮਹਾਰਾਜ ਜੀ, ਮੇਰੇ ਛੋਟੇ ਜੀ ਔਰ ਕਟੜਾ ਮਹੱਲਾ ਗੁਰੂ ਰਵਿਦਾਸ ਮੰਦਰ ਸਭਾ ਦੇ ਸਾਰੇ ਮੈਂਬਰ, ਉਹਨਾਂ ਨੂੰ ਵੀ ਬਹੁਤ ਬਹੁਤ ਮੈਂ ਵਧਾਈ ਦਿੰਦਾ ਔਰ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਇਸੇ ਤਰ੍ਹਾਂ ਸਾਡੇ ਸ਼ੀਤਲ ਜੀ ਨੂੰ, ਨਿਰਾਲ ਜੀ ਨੂੰ ਔਰ ਜਿੰਨੀ ਸਾਡੇ ਬਹੁਤ ਮੇਰੇ ਵੱਡੇ ਭਰਾ ਪਰਸਰਾਮ ਜੀ ਔਰ ਸਾਡੇ ਮਦਨ ਖੰਡਰ ਜੀ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਇਹ ਜਿਹੜੀ ਸ਼ੋਭਾ ਯਾਤਰਾ ਦਾ ਆਯੋਜਨ ਹੋ ਰਿਹਾ ਕਟੜਾ ਮਹੱਲਾ ਸ੍ਰੀ ਦਾਨਿਸ਼ਮੰਦਾਂ ਤੋਂ ਗੁਰੂ ਰਵਿਦਾਸ ਮੰਦਰ ਜੀ ਤੋਂ। ਮੈਂ ਇਹਨਾਂ ਸਾਰਿਆਂ ਨੂੰ ਜਿਸ ਨੂੰ ਹਰ ਸਾਲ ਦੀ ਤਰ੍ਹਾਂ ਇਹ ਵੱਧ ਚੜ੍ਹ ਕੇ ਭਗਵਾਨ ਜੀ ਦੇ ਇਸ ਪਰਬ 'ਤੇ ਸ਼ੋਭਾ ਯਾਤਰਾ ਦਾ ਆਯੋਜਨ ਕਰਦੇ ਆ ਔਰ ਘਰ ਮੰਦਰ ਦੇ ਵਿੱਚ ਜਿਹੜਾ ਕੱਲ੍ਹ ਔਰ ਪਰਸੋਂ ਦੋ ਦਿਨ ਇਹਨਾਂ ਨੇ ਜਿਹੜਾ ਉੱਥੇ ਮੰਦਰ ਦੇ ਵਿੱਚ ਬਹੁਤ ਭਵਿਆ ਆਯੋਜਨ ਕਰ ਰਹੇ ਨੇ, ਉਹਨਾਂ ਦੇ ਵੀ ਮੈਂ ਇਹਨਾਂ ਨੂੰ ਸ਼ੁਭਕਾਮਨਾ ਦਿੰਦਾ। ਸ਼ੀਤਲ ਗਰਾਲ ਜੀ ਨੂੰ, ਸਾਰਿਆਂ ਨੂੰ, ਪਾਲਾ ਜੀ ਨੂੰ, ਸਾਰਿਆਂ ਨੂੰ ਇਸ ਪਰਬ ਦੇ ਉੱਤੇ ਬਹੁਤ ਬਹੁਤ ਵਧਾਈ ਔਰ ਸਨੇਹ ਲਗਾਈ ਆ ਜਿਹਨਾਂ ਮੇਰੇ ਪ੍ਰਦੀਪ ਉਹਨਾਂ ਨੇ ਇਹਨਾਂ ਨੂੰ ਡਬਲ ਪੁੰਨ ਮਿਲਿਆ, ਕਿਉਂਕਿ ਗੁਰੂ ਮਹਾਰਾਜ ਦੀ ਭਗਤੀ ਤਾਂ ਸਾਰੇ ਹੀ ਕਰਦੇ ਆ ਸੀ ਪਰ ਇਹਨਾਂ ਨੇ ਸਟੇਜ ਲਗਾ ਕੇ ਗੁਰੂ ਮਹਾਰਾਜ ਦੇ ਭਗਤਾਂ ਦੀ ਭਗਤੀ ਕੀਤੀ ਹੈ, ਉਹਨਾਂ ਦਾ ਮਾਣ ਵਧਾਇਆ, ਇਹ ਬਹੁਤ ਵੱਡੀ ਗੱਲ ਔਰ ਇਹਦੇ ਲਈ ਮੈਂ ਇਹਨਾਂ ਨੂੰ ਬਹੁਤ ਵਧਾਈਆਂ ਦਿੰਦਾ ਔਰ ਗੁਰੂ ਮਹਾਰਾਜ ਨੂੰ ਉਹਨਾਂ ਨੂੰ ਜ਼ਿਆਦਾ ਆਸ਼ੀਰਵਾਦ ਦਿੰਦੇ ਆ ਜਿਹੜੇ ਉਹਨਾਂ ਦੇ ਭਗਤਾਂ ਦੀ ਭਗਤੀ ਕਰਦੇ। ਮੇਰਾ ਨੱਚੀ ਸਤਿਗੁਰ ਤਾਈ ਅਰਥਾ ਸਤਿਗੁਰ ਹੋਏ ਸਹਾਈ।